ਜੈ ਪ੍ਰੋਫੈਸਰ ਸਾਹਿਬ ਹਾਂ ਜੀ ਜਨਾਬ ਅਸੀਂ ਕਿੱਥੇ ਫਿਰ ਰਹੇ ਹਾਂ ਅਸੀਂ ਅਫਗਾਨਿਸਤਾਨ ਦੇ ਸਮਝੋ ਕਿੱਥੇ ਅੰਦਰ ਹੀ ਫਿਰ ਰਹੇ ਹਾਂ ਤਾਰਨ ਸਾਹਿਬ ਤੁਸੀਂ ਨਹੀਂ ਆਉਣਾ ਸਾਨੂੰ ਫਿਰਨਾ ਹੀ ਹੈ ਫਿਰ ਤਾਲਿਬਾਨ ਦੇ ਮੁਲਕ ਦੇ ਵਿੱਚ ਹਾਂ ਅਸੀਂ ਔਰ ਇਹ ਲੋਕ ਜਾ ਰਹੇ ਹਾਂ ਰਸ਼ ਬੜਾ ਹੋਇਆ ਅੱਜ ਕੱਲ੍ਹ ਅਫਗਾਨਿਸਤਾਨ ਵਾਪਸੀ ਲਓ ਜੀ ਵੇਵਰ ਅਸੀਂ ਜਨਾਬ ਪਹੁੰਚ ਗਏ ਜਨਾਬ ਬਾਰਡਰ ਇਹ ਤੁਰਖਮ ਬਾਰਡਰ ਹੈ ਜੀ ਬੈਕ ਤੋਂ ਤੁਹਾਨੂੰ ਜਿਹੜੇ ਨਜ਼ਰ ਆ ਰਿਹਾ ਇਹ ਇੱਥੇ ਚੈਕਿੰਗ ਵਗੈਰਾ ਹੋ ਰਹੀ ਹੈ ਇਸ ਤੋਂ ਅੱਗੇ ਅਸੀਂ ਜਾ ਨਹੀਂ ਸਕਦੇ ਅਸਲਾਮ ਵਾਲੇਕਮ ਛੋਟੇ ਬਾਰਡਰ ਕਿਆ ਤੁਰਖਮ ਕੀ ਤਰਫ ਜਾਣਾ ਉਹ ਰਸਤਾ ਵੈਲਕਮ ਟੂ ਲੰਡੀ ਕੋਟਲ ਜੀ ਅੱਗੇ ਕਿਹੜੇ ਪਾਸੇ ਜਾਣਾ ਅੱਗੇ ਪੁੱਛ ਲੈਂਦੇ ਹਾਂ ਉੱਧਰ ਜਾਣਾ ਜਾਂ ਇੱਧਰ ਜਾਣਾ ਇਹ ਪੁੱਛਣਾ ਅਸਲਾਮ ਵਾਲੇਕਮ ਸਰ ਤੁਰਖਮ ਕੀ ਤਰਫ ਜਾਣਾ ਠੀਕ ਹੈ ਮਿਹਰਬਾਨੀ ਬਹੁਤ ਔਰ ਇਹ ਮੇਨ ਲੰਡੀ ਕੋਟਲ ਹੈ ਅੱਛਾ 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 ਲੰਡੀ ਕੋਟਲ ਹੀ ਹੈ ਤੋ ਬਾਰਡਰ ਕਿਤਨਾ ਹੋਗਾ ਇੱਧਰ ਸੇ ਉਹ ਕਿਲੋਮੀਟਰ ਕਰੀਬ ਹੀ ਕਰੀਬ ਹੀ ਅੱਛਾ ਅੱਛਾ ਉਧਰ ਤੱਕ ਹਮ ਇਸਲਾਮਾਬਾਦ ਸੇ ਆਏ ਹਾਂ ਵਿਜ਼ਿਟ ਪੇ ਬਸ ਤਿੰਨ ਸਾਢੇ ਤਿੰਨ ਹੈ ਨਾ ਸਾਰਾ ਉਤਰਾ ਹੀ ਹੈ ਮਿਹਰਬਾਨੀ ਬਹੁਤ ਸ਼ੁਕਰੀਆ ਲਓ ਜੀ ਦੇਖ ਲਓ ਜੀ ਅਸਲਾਮ ਵਾਲੇਕਮ ਜੀ ਲੰਡੀ ਕੋਤਲ ਵਾਲਿਓ ਸਲਾਮ ਦੁਆ ਤੁਹਾਨੂੰ ਕਰ ਲਈਏ ਇਸ ਏਰੀਏ ਦਾ ਬੜਾ ਸ਼ਹਿਰ ਹੈ ਨਾ ਜੀ ਹਾਂ ਬਿਲਕੁਲ ਬੜਾ ਇਹ ਸ਼ਹਿਰ ਜੀ ਬਸ ਲੰਡੀ ਕੋਤਲ ਕੀ ਤਰਫ ਨਿਕਲ ਆਪਣਾ ਤੁਰਖਮ ਕੀ ਤਰਫ ਤੁਰਖਮ ਕੀ ਤਰਫ ਸੀ ਠੀਕ ਹੋ ਗਿਆ
कैसे हो? मिनट वापस लेकर कैसे हो? हाँ ठीक ठाक है, आपकी दुआएं। करियर से किधर जाना है? हमने बॉर्डर तक जाना है, बस बॉर्डर तक जाना है, बस वापस आना है। वापस आना है। अल्लाह पाक खुश रखे जी। बहुत अच्छे लोग हैं, मेहमान नवाज लोग हैं इधर के। सही बात है, बहुत अच्छे मेहमान है हमारे। जितने बंदे मिले हैं हमें जी जी, कमाल के मिले हैं। कोई बंदा भी चाय के बगैर, हर बंदे ने पूछा चाय का। इधर के लोग जो है सारे मेहमान नवाज हैं। आपका नाम सर क्या है? मेरा नाम अजहरुद्दीन। अजहरुद्दीन इलाका यही है? यही है इलाका, तकरीबन 10-15 किलोमीटर आगे। बहुत अच्छी पुलिस है जी इधर की हमारी, बॉर्डर एरिया की, और लोगों को गाइड भी ठीक करते हैं, तंग शंग भी नहीं करते। नहीं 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 क्यों तो, करते? और चाय वगैरह भी पूछते हैं। मेहरबानी, बहुत शुक्रिया, अल्लाह पाक खुश रखे। ठीक हो गया। अच्छा असी उतने रोड से नहीं सी पैना जी, असी नीचे आ गए। उधरों जा रहे थे, पता नहीं ये थी थले ले जाना जी, ये थले नहीं ले जाना, शायद यही हो मेरा अगो कट्ठे नहीं हो जाते मेरे ख्याल में। ये ना ना वैसे ही मुड़ जाइए रास्ता, मेरा ख्याल रात ही वो बस स्टेशन सीधा है, उधर ही हो जाने जी, क्योंकि जा उधरों रहे ना सारे ट्रक के, इधरों जा रहे हैं लेकिन रास्ता वही है। मिलता चाह जा कुछ ही है। जी ये बॉर्डर एरिया जी, नज़ारा कर लो जी, जिन्हें लोग नहीं आए। मस्जिद वाले हो? मस्जिद वाले ही बड़े ने, पूछ रहे हैं। अस्सलाम वालेकुम, बॉर्डर एरिया केड़ा है, कौन सा है? बॉर्डर ठीक है, बस आगे जाने नहीं गया आप, बस उधर तक जाना, क्रॉस लाइन तक करीब। वो किधर से जाएंगे? इधर जाओ, उधर से उधर रास्ता है ना। अच्छा। आगे जाओ, किसी बताओ आपको बताएगा। मोटरसाइकिल चला जाएगा? आ जाएगा। अंदर से नहीं, वो रोड है कि इधर जाना है? इधर नहीं कह रहे हैं। लो जी गड्डियां गड्डियां खड़ियां ने इतने, लोग फिर करा के गड्डियां जेड़े आंदे ने उधरों दी बसा से। हाँ ये कोई रास्ते कोई नहीं, पता नहीं किधर जाना है जी, समझ नहीं आ रही। अच्छा अस्सलाम वालेकुम, खैरियत? अच्छा वो बॉर्डर लाइन किस साइड पे है? बॉर्डर पे जाना है, पैदल जाने है। ये तो बड़ा गाड़ियों का रास्ता है। नहीं मोटरसाइकिल वाला, किधर से? मोटरसाइकिल वाला उस तरफ जाओ, एडीपी निकालो गाड़ी। अच्छा ठीक है, सीधे सीधा रोड पे ठीक जाओ, करीब ही है। हाँ करीब, हमने बस लैंड का रास्ता है। ठीक है हाँ है ना, कुछ बेहतरीन है, पता लग जाता है।
ਸਾਡੀ ਬੈਟਰੀ ਐਂਡ ਤਾਂ ਹਾ ਜਾਵੇ ਨਾ ਖਤਮ ਹੀ ਹੋ ਜਾਏ, ਅਸਾਂ ਬੰਦ ਵੀ ਕੋਈ ਨਹੀਂ ਕੀਤਾ ਹੁਣ ਇਹ ਤਾਂ ਹਾਂ ਨਾ ਰਹਿਣਾ ਕਿਉਂ ਜੀ। ਆਹ ਚੀਜ਼ ਦੇਖੋ ਜੀ ਕਿੱਧਰ ਕਿੱਧਰ ਜਾ ਰਹੇ ਹਾਂ, ਪੁੱਛਦੇ ਪਛਾਣਦੇ ਅਸੀਂ ਜਨਾਬ ਪਹਾੜ ਵੇਖੋ ਜੀ ਕਿੱਧਰ ਖੁਸ਼ਕ ਜਾਏ। ਉਹ ਅੱਗੇ ਜਾਣ ਹੀ ਨਹੀਂ ਦੇਣਾ ਉਹਨਾਂ, ਅੱਗੇ ਉਹਨਾਂ ਜਾਣ ਵੀ ਨਹੀਂ ਦੇਣਾ ਸਾਡੀ ਆਰਮੀ ਵਾਲਿਆਂ। ਹਾਂ ਸ਼ਾਇਦ ਪੁੱਛ ਲੈਂਦੇ ਹਾਂ। ਲਓ ਜੀ ਮੈਂਬਰ ਅਸੀਂ ਜਨਾਬ ਪਹੁੰਚ ਗਏ ਜਨਾਬ ਬਾਰਡਰ, ਇਹ ਤੂਰਖਮ ਬਾਰਡਰ ਹੈ ਜੀ। ਬੈਕ ਤੋਂ ਤੁਹਾਨੂੰ ਜਿਹੜੇ ਨਜ਼ਰ ਆ ਰਿਹਾ ਇਹ ਇੱਥੇ ਚੈਕਿੰਗ ਵਗੈਰਾ ਹੋ ਰਹੀ ਹੈ, ਇਸ ਤੋਂ ਅੱਗੇ ਅਸੀਂ ਜਾ ਨਹੀਂ ਸਕਦੇ, ਇਹ ਲਾਸਟ ਪੁਆਇੰਟ ਹੈ। ਅਫਗਾਨਿਸਤਾਨ ਅਫਗਾਨੀਆਂ ਨੂੰ ਜਿਹੜਾ ਨਿਕਾਲ ਰਹੇ ਨੇ ਇੱਥੋਂ ਉਹਨਾਂ ਦੀ ਕਲੀਅਰ ਰਸ਼ ਹੋ ਰਹੀ ਹੈ, ਤੁਸੀਂ ਦੇਖੋ ਨਾ ਰਸ਼ ਨਜ਼ਰ ਆ ਰਿਹਾ। ਔਰ ਅਸੀਂ ਇਸਲਾਮਾਬਾਦ ਦੇ ਵਿੱਚ ਵੀ ਦੇਖਿਆ, ਉੱਥੇ ਵੀ ਉਹਨਾਂ ਕਿਹਾ ਕਿ ਜਿਨ੍ਹਾਂ ਦੇ ਕੋਲ ਚਾਹੇ ਸਬਜ਼ੀ ਮੰਡੀ ਜਾਂਦੇ ਨੇ ਚਾਹੇ ਬਾਜ਼ਾਰ ਜਾਂਦੇ ਨੇ, ਜਿਨ੍ਹਾਂ ਕੋਲ ਉਹਨਾਂ ਦਾ ਆਪਣਾ ਪਾਕਿਸਤਾਨੀ ਕਾਰਡ ਨਹੀਂ ਹੋਏਗਾ ਉਹ ਪਕੜੇ ਜਾਣਦੇ। ਸਹੀ ਹਾਂ, ਕਿਉਂਕਿ ਉਹਨਾਂ ਕਿਹਾ ਕਿ ਮੱਥੇ 'ਤੇ ਨਹੀਂ ਲਿਖਿਆ ਹੁੰਦਾ ਕਿ ਅਫਗਾਨੀ ਆ, ਮਤਲਬ ਕਿ ਔਰ ਬਹੁਤ ਸਾਰੀ ਸ਼ਕਲਾਂ ਮਿਲਦੀਆਂ ਵੀ ਨੇ। ਬਿਲਕੁਲ, ਉਹ ਬਹਰਹਾਲ ਅੱਜ ਕੱਲ੍ਹ ਆਪਰੇਸ਼ਨ ਸ਼ੁਰੂ ਹੋ ਰਿਹਾ ਉੱਥੇ ਕੁਛ ਬਸਤੀਆਂ ਦੇ ਵਿੱਚ ਵੀ, ਔਰ ਉਹੀ ਵਜ੍ਹਾ ਕਿ ਰਸ਼ ਲੱਗਿਆ ਸੀ ਪਿਸ਼ਾਵਰ ਸ਼ਹਿਰ 'ਚ ਵੀ ਪੁੱਛਿਆ ਕਿ ਉੱਥੇ ਵੀ ਪਤਾ ਚੱਲਿਆ ਕਿ ਅਫਗਾਨੀਆਂ ਨੂੰ ਮਤਲਬ ਨਿਕਾਲ ਰਹੇ ਨੇ। ਔਰ ਇਹ ਇੱਕ ਪੋਜ਼ਿਟਿਵ ਸਾਈਨ ਇਸ ਹਵਾਲੇ ਨਾਲ ਕਿ ਬਹੁਤ ਸਾਰੀ ਮਹਿੰਗਾਈ ਇਸ ਵਜ੍ਹਾ ਤੋਂ ਵੀ ਘਟੇਗੀ ਬਿਜ਼ਨਸ ਪੁਆਇੰਟ ਆਫ ਵਿਊ ਨਾਲ, ਔਰ ਬਹੁਤ ਸਾਰੀ ਜਿਹੜੀ ਟੈਸਟ ਕਰਦੀ ਹੈ ਜਾਂ ਔਰ ਇਸ ਬਿਜ਼ਨਸ ਦੇ ਵਿੱਚ ਵੀ ਉਹ ਲੋਕ ਇਨਕਲਕੇਟ ਕੀਤੇ ਨੇ, ਖਾਸ ਕਰਕੇ ਪ੍ਰਾਪਰਟੀ ਦਾ ਬਿਜ਼ਨਸ ਹੈ ਔਰ ਉਸ ਤੋਂ ਬਾਅਦ ਇਹ ਫੂਡ ਐਂਡ ਕੇਟਰਿੰਗ ਦਾ ਬਿਜ਼ਨਸ ਹੈ, ਠੀਕ ਹੈ, ਔਰ ਟਰਾਂਸਪੋਰਟੇਸ਼ਨ ਦਾ ਇਹਦੇ ਵਿੱਚ ਉਹ ਆਏ ਨੇ। ਔਰ ਬਾਕੀ ਜਿਹੜੀ ਕੁਛ ਗਲਤ ਚੀਜ਼ਾਂ ਵੀ ਨੇ ਲਾਈਕ ਜਿਸ ਤਰ੍ਹਾਂ ਤੁਸੀਂ ਵੇਖਦੇ ਹੋ ਕਿ ਸਮਗਲਿੰਗ ਹੈ ਔਰ ਜਾਂ ਦਹਿਸ਼ਤਗਰਦੀ, ਇਹਦੇ ਵਿੱਚ ਵੀ ਨੁਕਸਾਨ ਹੋ ਰਿਹਾ। ਔਰ ਅਸੀਂ ਅਗਰ ਇਸ ਪੁਆਇੰਟ ਆਫ ਵਿਊ ਨਾਲ ਸਾਡੇ ਮੁਸਲਮਾਨ ਭਾਈ ਨੇ, ਲੇਕਿਨ ਅਸੀਂ ਕਹਿੰਦੇ ਹਾਂ ਕਿ ਉਹ ਬਕਾਇਦਾ ਤੌਰ 'ਤੇ ਲੀਗਲ ਤਰੀਕੇ ਨਾਲ ਆਏ, ਜਿਹੜੇ ਇਨਲੀਗਲ ਤਰੀਕੇ ਨਾਲ ਆਉਂਦੇ ਨੇ ਔਰ ਆ ਕੇ ਇੱਥੇ ਮਤਲਬ ਇੱਕ ਪਾਕਿਸਤਾਨੀ ਹੱਕ ਮਾਰਦੇ ਨੇ ਉਹ ਗਲਤ ਹੈ। ਔਰ ਹੁਣ ਪਾਕਿਸਤਾਨ ਇਸ ਵਕਤ ਜਿਹੜਾ ਸਟੈਪ ਲਿਆ ਹੈ ਉਹਨਾਂ ਦੇ ਹਵਾਲੇ ਨਾਲ ਕਿ ਇਹ ਆਪ ਜਿੰਨਾ ਜਿਹੜੇ ਇਲੀਗਲ ਇੱਥੇ ਆ ਰਹੇ ਨੇ 1979 ਤੋਂ ਲੈ ਕੇ ਹੁਣ ਤੱਕ, ਠੀਕ ਹੈ, ਇਸ ਵਕਤ ਤਾਲਿਬਾਨ ਹਕੂਮਤ ਆਈ ਨੇ ਔਰ ਉਹਦੇ ਵਿੱਚ ਜਿਹੜੇ ਇਲੀਗਲ ਜਿਹੜੇ ਉਹਨਾਂ ਦੇ ਇੱਥੇ ਆ ਕੇ ਸੈਟਲਮੈਂਟ ਕੀਤੀ ਹੈ ਉਹਨਾਂ ਨੂੰ ਮਤਲਬ ਜਿਹੜਾ ਨਾ ਰੋਕਿਆ ਜਾਏ ਔਰ ਤਾਂ ਕਿ ਪਾਕਿਸਤਾਨ ਦੇ ਵਿੱਚ ਇਹ ਜਿਹੜੀ ਚੀਜ਼ ਹੈ ਇਹ ਘੱਟ ਤੋਂ ਘੱਟ ਹੋਵੇ। ਇਹ ਜਨਾਬ ਬੈਗ ਤਾਂ ਦੇਖੋ ਜੀ, ਅਤੇ ਬਾਕੀ ਇੱਧਰ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਸਾਡੇ ਪਿੱਛੇ ਜਨਾਬ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਝੰਡਾ ਸਬਜ਼ ਆ ਰਿਹਾ ਨਾ ਟਾਪ 'ਤੇ, ਇਹ ਉਹ ਨਾਲ ਛੋਟੀ ਜਿਹੀ ਵੇਖੋ ਨਾ ਵਾਇਰ ਲੱਗੀ ਹੈ, ਉਹ ਝੰਡਾ ਜਿਸਮ ਜੋ ਕਿ ਉਹ ਬਾਰਡਰ ਹੈ, ਉਹ ਬਾਰਡਰ ਏਰੀਆ ਇੱਕ ਵਾਇਰ ਲੱਗੀ ਨਾ ਕਾਂਟਾਦਾਰ ਤਾਰ, ਬਿਲਕੁਲ ਉਸ ਤੇ ਜਿਹੜੀ ਹੁਣ ਦੱਸੋ ਇਹ ਸਾਹਮਣੇ ਜਿਹੜੀ ਪਹਾੜੀ ਨਜ਼ਰ ਆ ਰਹੀ ਹੈ ਬਿਲਕੁਲ ਬਿਲਕੁਲ ਪਹਾੜੀ ਤੇ ਇੱਕੋ ਜਿਹੀ ਹੈ ਨਾ, ਇਹ ਸਾਹਮਣੇ ਪਹਾੜੀ ਨਜ਼ਰ ਆ ਰਹੀ ਉਹ ਅਫਗਾਨਿਸਤਾਨ ਹੈ, ਉਹ ਉੱਤੇ ਵੀ ਝੰਡਾ ਲੱਗਿਆ ਟਾਪ ਉੱਤੇ ਵੀ ਜੀ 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 ਇਹ ਜੀ ਦਿਖਾਉਂਦੇ ਹਾਂ ਬਰੀਕੀ ਹਮਾਰੇ, ਇਹ ਟਾਪ ਤੋਂ ਤੁਹਾਨੂੰ ਝੰਡਾ ਨਜ਼ਰ ਆ ਰਿਹਾ ਇਹ ਅਫਗਾਨਿਸਤਾਨ ਹੈ, ਔਰ ਇਹ ਝੰਡਾ ਜਿਹੜਾ ਨਜ਼ਰ ਤੁਹਾਨੂੰ ਆ ਰਿਹਾ ਚੌਕੀ ਬਣੀ ਅਫਗਾਨਿਸਤਾਨ ਦੀ ਉੱਪਰ, ਅਫਗਾਨਿਸਤਾਨ ਜਿਹੜੀ ਲੈਨ ਬਣੀ ਹੈ ਨਾ ਦੀਵਾਰ ਜੀ ਬਣੀ ਇੱਕ ਬਾਰਡਰ ਏਰੀਆ, ਇਹ ਪਾਕਿਸਤਾਨ ਦਾ ਝੰਡਾ ਤੇ ਜਨਾਬ ਇਹ ਉੱਤੇ ਜਿਹੜੀ ਵਾਦੀ ਤੁਹਾਨੂੰ ਨਜ਼ਰ ਆ ਰਹੀ ਹੈ ਇਹ ਅਫਗਾਨਿਸਤਾਨ ਦੀ ਚੌਕੀ ਵਗੈਰਾ ਨਜ਼ਰ ਇਹ ਜੀ ਕਲੀਅਰੈਂਸ ਹੋ ਰਹੀ ਹੈ। ਇਹ ਕੋਈ ਅਫਗਾਨਿਸਤਾਨ ਜਾ ਰਹੇ ਨੇ ਜਿਹੜੀ ਅੱਜ ਕੱਲ੍ਹ ਥੋੜ੍ਹੀ ਸਖਤੀ ਹੋਈ ਹੈ ਜੀ, ਉਸ ਵਜ੍ਹਾ ਤੋਂ ਰਸ਼ ਜ਼ਿਆਦਾ ਹੈ, ਵੈਸੇ ਵੀ ਰਸ਼ ਹੁੰਦਾ ਲੋਕ ਆਉਂਦੇ ਜਾਂਦੇ ਨੇ, ਆਮਦੋ ਰਫਤ ਵੀ ਹੈ ਅਤੇ ਅੱਜ ਕੱਲ੍ਹ ਜ਼ਿਆਦਾ ਰਸ਼। ਦੇਖੋ ਜੀ ਕਿੰਨਾ ਰਸ਼ ਹੈ, ਇਹ ਜਨਾਬ ਮੇਨ ਬਾਰਡਰ ਦਾ ਮਾਹੌਲ ਹੈ ਜੀ, ਇਹ ਅੱਜ ਕਈ ਲੋਕ ਵਾਪਸ ਜਾ ਰਹੇ ਨੇ, ਕੁਛ ਪਹਿਲੇ ਰਸ਼ ਨਹੀਂ। ਸਰ ਕੈਸੇ ਹੈ? ਅੱਛਾ, ਪਹਿਲੇ ਵੀ ਰਸ਼ ਇਤਨਾ ਹੀ ਹੁੰਦਾ ਜਾਂ ਅੱਜ ਕੱਲ੍ਹ ਜ਼ਿਆਦਾ? ਸ਼ੁਰੂ ਸੇ ਐਸੇ ਹੀ ਰਸ਼ ਹੁੰਦਾ ਹੈ। ਇਸਲਾਮਾਬਾਦ ਸੇ ਇਹ ਪ੍ਰੋਫੈਸਰ ਸਾਹਿਬ ਹੈ ਜੀ,
ਜਨਾਬ ਅਸੀਂ ਕਿੱਥੇ ਫਿਰ ਰਹੇ ਹਾਂ? ਅਸੀਂ ਅਫਗਾਨਿਸਤਾਨ ਦੇ ਸਮਝੋ ਕਿੱਥੇ ਅੰਦਰ ਹੀ ਫਿਰ ਰਹੇ ਹਾਂ। ਤਾਰਨ ਸਾਹਿਬ ਤੁਸੀਂ ਉਹ ਸਾਹਮਣੇ ਉਹ ਚੁੱਕੀ ਹੈ, ਹਾਂ ਇਹ ਉੱਪਰ ਬਿਲਡਿੰਗ ਜੋ ਨਜ਼ਰ ਆ ਰਹੀ ਹੈ ਅਫਗਾਨਿਸਤਾਨ, ਔਰ ਇਹ ਲੋਕ ਜਾ ਰਹੇ ਹੈ, ਰਸ਼ ਬੜਾ ਹੋਇਆ ਅੱਜ ਕੱਲ੍ਹ ਅਫਗਾਨਿਸਤਾਨ ਵਾਪਸੀ। ਬਾਈ ਬਰਬਾਦੀ ਕੋਈ ਪੈਸੇ ਨਹੀਂ ਦੇ ਰਹੇ, ਅੱਜ ਕੱਲ੍ਹ ਜੀ ਰਸ਼ ਬੜਾ ਹੋਇਆ ਹੈ, ਜੋ ਅਫਗਾਨਿਸਤਾਨ ਅਫਗਾਨੀ ਜਾ ਰਹੇ ਹੈ ਡੇਢ ਲੈਣ ਹੈ, ਬਾਰਡਰ ਕਾ ਮਾਹੌਲ ਹੈ ਜੀ। ਔਰ ਇਹ ਜੋ ਪਹਾੜੀ ਹੈ ਇਹ ਅਫਗਾਨਿਸਤਾਨ ਕੀ ਹੈ, ਇਹ ਜੋ ਪਹਾੜੀ ਸਾਹਮਣੇ ਨਜ਼ਰ ਆ ਰਹੀ ਹੈ, ਔਰ ਇਹ ਜੋ ਝੰਡਾ ਨਜ਼ਰ ਆ ਰਿਹਾ ਸਬਲ, ਇਹ ਝੰਡਾ ਨਜ਼ਰ ਆ ਰਿਹਾ, ਇਹ ਹੈ ਪਾਕਿਸਤਾਨ ਕਾ। ਉਧਰ ਮੋਟਰਵੇ ਕੇ ਸਾਥ ਗਾ ਰਹੀ ਹੈ, ਉਧਰ ਹੀ ਗੱਪ ਸ਼ਪ ਲਗਾ ਰਹੇ ਹਾਂ ਜੀ। ਆਪਣਾ ਨਾਮ ਸਰ? ਮੇਰਾ ਨਾਮ ਇਬਰਾਹਿਮ ਇਬਰਾਹਿਮ ਸਾਹਿਬ ਹੈ ਜੀ, ਖੈਬਰ ਏਜੰਸੀ ਕੀ ਹੈ, ਇਹ ਇਧਰ ਹੀ ਬਾਰਡਰ ਕੇ ਉੱਪਰ ਹੀ ਹੈ, ਬਾਰਡਰ ਕੇ ਉੱਪਰ ਮੈਂ ਉਧਰਤਾ ਹੂੰ ਕਭੀ ਉਧਰ ਜਾਤਾ ਹੂੰ ਕਭੀ ਇਧਰ ਜਾਤਾ ਹੂੰ। ਆਪਕਾ ਵੀਜ਼ਾ ਲਗਾ ਹੁਆ ਹੈ? ਹਾਂ ਵੀਜ਼ਾ। ਆਪਕੇ ਲੀਏ ਮੁਸ਼ਕਿਲ ਜਾਣਾ ਕੋਈ ਨਹੀਂ? ਕੋਈ ਪ੍ਰੋਬਲਮ ਮੇਰਾ ਨਹੀਂ, ਬਸ ਦਿਖਾਣਾ ਖਾਲੀ ਸਟੈਂਪ ਹੋਇਆ ਸਰ, ਵੀਜ਼ਾ ਹੈ ਜਿੱਧਰ ਪੁੱਛਦਾ ਹੈ ਕਿ ਪਾਸਪੋਰਟ ਬਤਾਓ ਮੈਂ ਬਤਾ। ਇਧਰ ਲੈਣ ਮੇਂ ਤੋ ਨਹੀਂ ਲੱਗਣਾ ਪੜਤਾ, ਲੈਣ ਮੇਂ ਲਗਾ। ਅੱਛਾ, ਲੈਣ ਕੇ ਬਗੈਰ ਵੀਜ਼ਾ? ਅੱਛਾ ਅੱਛਾ, ਕਸਟਮ ਵਾਲਾ ਨਹੀਂ ਛੋੜਤਾ ਹੈ ਵੋ ਹੈ, ਚੈੱਕ ਚੈੱਕਅਪ ਚੈੱਕਿੰਗ ਹੋਤੀ ਹੈ, ਚੈੱਕਿੰਗ ਹੋਤੇ ਹੈ ਬਹੁਤ ਸਾ। ਸਰ ਨਾਮ ਕਿਆ ਬਤਾਇਆ? ਇਬਰਾਹਿਮ। ਇਨਕੇ ਸਾਥ ਇਬਰਾਹਿਮ ਸਾਹਿਬ ਕੇ ਸਾਥ ਗੱਪਸ਼ਪ ਲਗਾ ਰਹੇ ਥੇ, ਅਫਗਾਨਿਸਤਾਨ ਮੇਂ ਯੇ ਕਾਫੀ ਦਫਾ ਜਾ ਚੁੱਕੇ ਹੈਂ, ਆਪ ਜਾ ਸਕਤੇ ਹੋ, ਤੋ ਯੇ ਕਹਤੇ ਹੈਂ ਕਿ ਉਧਰ ਕੇ ਹਾਲਾਤ ਜੋ ਹੈ ਮਾਮੂਲ ਪੇ ਹੈਂ, ਕੋਈ ਪ੍ਰੋਬਲਮ ਨਹੀਂ, ਕੋਈ ਤੰਗ ਸ਼ੰਗ ਨਹੀਂ ਕਰਤੇ, ਕੋਈ ਟੈਨਸ਼ਨ ਨਹੀਂ, ਤੋ ਚੈਕਿੰਗ ਵਗੈਰਾ ਕਾ ਵੀ ਕਿਸੇ ਕਿਸਮ ਦਾ ਕੋਈ ਪ੍ਰੋਬਲਮ ਨਹੀਂ ਹੁੰਦਾ। ਪਹਿਲੇ ਹਾਲਾਤ ਚੀਜ਼ ਨਹੀਂ ਛੋੜਦਾ, ਹਾਂ ਪਹਿਲੇ ਹਾਲਾਤ ਖਰਾਬ ਹੁੰਦੇ ਥੇ, ਡਾਕੂ ਡਕੈਤੀਆਂ ਵੀ ਹੁੰਦੀ ਸੀ, ਸਾਰੇ ਕੰਮ ਹੁੰਦੇ ਥੇ। ਉਹ ਕਹਿ ਰਹੇ ਹੈ ਕਿ ਇਧਰ ਰੇਹੜੀ ਖੜੀ ਹੋ ਪਾਕਿਸਤਾਨ ਮੇਂ ਤੋ ਇੱਕ ਘੰਟੇ ਕੇ ਬਾਅਦ ਗਾਇਬ ਹੋ ਜਾਂਦੀ ਹੈ, ਔਰ ਉਧਰ ਰੇਹੜੀ ਖੜੀ ਹੋ ਤੋ ਤਿੰਨ ਦਿਨ ਤੱਕ ਵੀ ਉਧਰ ਰਹਿਤੀ ਹੈ। ਐਸੀ ਬਾਤ ਹੈ, ਐਸੀ ਬਾਤ ਹੈ। ਇਹ ਅਫਗਾਨਿਸਤਾਨ ਦਾ ਫਰੂਟ ਹੈ ਜੀ, ਕਿਉਂ ਸਰ? ਇਹ ਅਫਗਾਨਿਸਤਾਨ ਕੇ ਨਾ, ਇਹ ਸੇਬ ਪਾਕਿਸਤਾਨੀ ਹੈ, ਉਧਰ ਕੇ ਹੈ? ਅੱਛਾ ਅਫਗਾਨਿਸਤਾਨੀ ਹੈ। ਇਹ ਕਿਸ ਤਰ੍ਹਾਂ ਹੈ? ਅੱਛਾ ਅੱਛਾ, ਇਸ ਮੇਂ ਕਿਤਨੇ ਕਿਲੋ ਹੋਤੇ ਹੈਂ? ਔਰ ਅਨਾਰ ਜੋ ਹੈ ਯੇ ਕਿਤਨੇ ਕਿਲੋ ਹੈ, ਕਿਤਨੇ ਹੈ? ਅੱਛਾ 1500 ਕਾ ਹੈ, 10 ਕਿਲੋ ਹੈ ਨਾ, 1400 ਅੰਗੂਰ ਵਗੈਰਾ ਸੇਬ ਹੈ, ਇਹ ਸਭ ਅਫਗਾਨਿਸਤਾਨ ਸੇ ਹੈ ਯਾ ਇੱਧਰ ਸੇ? ਅਫਗਾਨਿਸਤਾਨ ਸੇ। ਹਾਂ ਇਹ ਵੀ ਹੈ ਜੀ। ਇਹ ਅਨਾਰ ਕਿਸ ਤਰ੍ਹਾਂ ਹੈ ਛਾਪਰ? ਅੱਛਾ ਅੱਛਾ, ਅੱਛੇ ਵਾਲਾ ਅਨਾਰ ਜੋ ਹੈ ਉਹ ਕੌਣ ਸਾ ਹੈ? ਇਹ ਵਾਲਾ, ਇਹ ਕਿਤਨੇ ਕਿਲੋ ਹੋਗਾ? 1300 ਕਾ ਹੈ, 7 ਕਿਲੋ। ਅੱਛਾ ਅੱਛਾ, ਇੱਕ ਇਹ ਜਨਾਬ ਇਹ ਜੋ ਝੰਡਾ ਲਗਾ ਹੁਆ ਹੈ ਨਾ, ਇਹ ਅਫਗਾਨਿਸਤਾਨ ਕਾ ਸਰ? ਇਹ ਵਾਲਾ ਇਹ ਨਜ਼ਰ ਆ ਰਿਹਾ? ਹਾਂ ਇਹ ਵਾਲਾ, ਇਹ ਵੋ ਹੀ ਹੈ ਨਾ ਸਫੇਦ ਵਾਲਾ, ਔਰ ਉਹ ਅਫਗਾਨਿਸਤਾਨ ਕਿਆ, ਔਰ ਇਹ ਜੋ ਵਾਦੀ ਹੈ ਅੱਗੇ ਨੀਚੇ ਇਹ ਮਾਰੀ ਹੈ, ਇਹ ਮਾਰੀ ਹੈ, ਔਰ ਉਹ ਜੋ ਹੈ ਨਾ ਉਹ ਜਿਹੜਾ ਝੰਡਾ ਲਗਾ ਹੁਆ ਇਹ ਅਫਗਾਨਿਸਤਾਨ ਕਾ, ਔਰ ਇਹ ਪਹਾੜ ਵੀ ਉਨ ਕੇ ਹੀ ਹੈ ਪਿੱਛੇ ਵਾਲੇ ਹਮਾਰੇ, ਇਹ ਜੋ ਝੰਡਾ ਲਗਾ ਹੁਆ ਇਹ ਵਾਲਾ ਏਰੀਆ, ਇਹ ਜੋ ਪਹਾੜ ਵਗੈਰਾ ਨਜ਼ਰ ਆ ਰਹੇ ਜੀ ਅਫਗਾਨਿਸਤਾਨ ਕੇ ਹੀ ਹੈ। ਕੰਸਟਰਕਸ਼ਨ ਹੋ ਰਹੀ ਹੈ ਜੀ ਬਾਰਡਰ ਏਰੀਆ, ਪਹਾੜੀ ਜਿਹੜੀ ਅਫਗਾਨਿਸਤਾਨ ਦੀ ਨਜ਼ਰ ਆ ਰਹੀ ਜਿਹੜੀ ਤੁਹਾਨੂੰ, ਇਹ ਪਾਕਿਸਤਾਨ ਦੀ ਔਰ ਇਹ ਅਫਗਾਨਿਸਤਾਨ ਦੀ, ਔਰ ਇਹ ਕੰਸਟਰਕਸ਼ਨ ਲੱਗੀ ਹੈ, ਬਿਲਡਿੰਗ ਬਣ ਰਹੀ ਹੈ ਜੀ, ਇਹ ਜਿਹੜੀ ਹੈ ਚੈਕਿੰਗ ਵਗੈਰਾ ਸਾਰਾ ਕੁਛ ਜਿਹੜਾ ਉਹ ਇੱਥੇ ਹੁੰਦਾ, ਇਹ ਮੇਨ ਹੈ, ਇਹ ਮੇਨ ਬਿਲਡਿੰਗ ਹੈ, ਕਾਫੀ ਕੰਮ ਹੋ ਰਿਹਾ ਬਾਰਡਰ ਏਰੀਏ ਨਿਕਲਣ ਲੱਗੇ ਹਾਂ।